ਹਾਂਜੀ ਵੈਦ ਜੀ, ਠੰਡ ਚੱਲ ਪਈ, ਖੰਘ ਦੀਆਂ ਬਿਮਾਰੀਆਂ ਜਾਂ ਫੇਫੜਿਆਂ ਦੇ ਕੁਝ ਰੋਗ ਹੁੰਦੇ ਉਹਨਾਂ ਬਾਰੇ ਦੱਸੋ। ਹਾਂਜੀ ਮਹਾਰਾਜ, ਠੰਡ ਚੱਲਣ ਦੇ ਨਾਲ ਆਪਾਂ ਨੂੰ ਠੰਡ ਲੱਗ ਜਾਂਦੀ ਹੈ। ਠੰਡ ਲੱਗ ਕੇ ਕਈ ਵਾਰੀ ਨਮੂਨੀਆ ਹੋ ਜਾਂਦਾ, ਇਹਦੇ ਨਾਲ ਫੇਫੜੇ ਕਮਜ਼ੋਰ ਹੋ ਜਾਂਦੇ ਨੇ। ਜਾਂ ਠੰਡ ਲੱਗ ਕੇ ਜ਼ੁਕਾਮ ਹੋ ਗਿਆ, ਫਿਰ ਉਹ ਬਲਗਮ ਪੈਦਾ ਹੋ ਗਈ, ਬਲਗਮ ਨਾਲ ਵੀ ਫੇਫੜਿਆਂ ਦੇ ਜਾਮ ਹੋ ਜਾਂਦੇ ਨੇ। ਇਹਨਾਂ ਵਾਸਤੇ ਇਹੀ ਆ ਵੀ ਹੁਣ ਤੁਸੀਂ 12 ਸਿੰਘਾ ਹੁੰਦਾ ਇੱਕ ਭਸਮ 12 ਸਿੰਘੇ ਦੀ, ਉਹ ਮੱਕੀ ਦੇ ਦਾਣੇ ਕਿ ਜਿੰਨਾ 12 ਸਿੰਘਾ ਮਖਿਆਲ ਚ ਪਾ ਕੇ ਲੈ ਲਓ, ਉਹਦੇ ਨਾਲ ਠੀਕ ਹੋ ਜਾਂਦਾ। ਬਾਕੀ ਜੇ ਦੇਖੋ ਜੀ ਫੇਫੜੇ ਜ਼ਿਆਦਾ ਹੀ ਕਮਜ਼ੋਰ ਹੋ ਜਾਣ ਤਾਂ ਉਹਨਾਂ ਦਾ ਆਪਣੇ ਕੋਲੇ ਇਲਾਜ ਹੈ ਦੇਸੀ, ਆਪਦੀ ਬਣਾਈ ਹੋਈ ਦਵਾਈ ਦਿੰਦੇ ਆਪਾਂ, ਫਿਰ ਤੁਸੀਂ ਮੇਰੇ ਕੋਲੇ ਮਿਲ ਸਕਦੇ ਹੋ। ਤੇ ਬਾਕੀ ਜਿਵੇਂ ਨਮੂਨੇ ਵਗੈਰਾ ਵੀ ਉਹਦੇ ਨਾਲ ਕੰਟਰੋਲ ਰਹੂ, ਸਾਰਾ ਕੁਝ ਠੀਕ ਰਹੂਗਾ। ਤੇ ਮੇਰਾ ਨੰਬਰ ਹੈਗਾ ਜੀ 9815409892 ਤੇ 90236 6001। ਮੈਂ ਮਹਿਲ ਕਲਾਂ ਜ਼ਿਲ੍ਹਾ ਬਰਨਾਲਾ ਦੇ ਵਿੱਚ 11 ਵਜੇ ਤੋਂ 3 ਵਜੇ ਤੱਕ ਇੱਥੇ ਮਿਲਦਾ ਜੀ। ਮੈਂ ਇੱਥੇ ਕਲੀਨਿਕ ਆ ਮੇਰਾ। ਵੀਰਵਾਰ ਦੀ ਛੁੱਟੀ ਰਹੂਗੀ ਜੀ, ਨੋਟ ਕਰ ਲਓ ਵੀਰਵਾਰ